ਕੱਲ ਤਾਂ ਆਖੇ ਰਿਹਾ ਕਰ ਗੱਲ ਕੀਤੀ ਨਾ ਦੂਸਰੀ ਲੜਾਈ ਹੋ ਗਈ ਭਾਈ ਇਹ ਕਰ खोल के चलो भाजी तुसी छोटा कटा खोल गया 2 घंटे मतलब करो खराब होगी मैंने कड़ा ना मैंने कटिंग किया ओ वाह जी वाह
भाई खाने आ गए सबसे बाहर को लेते हैं चल
ਪਤਾ ਨਹੀਂ ਰਾਤ ਜਾਂਦਾ ਕੋਈ ਅਨਕ ਦੀ ਗੱਡੀ ਕੱਢ ਗਿਆ ਅਲੇ ਅਨਕ ਦੀ ਗੱਡੀ ਤਾਂ ਕੱਢੀ ਸੀ ਅਨਕ ਦੀ ਗੱਡੀ ਤੋਂ ਕੱਢ ਕੇ ਗਿਆ ਡੇਟ ਹਾਂਜੀ ਹਾਂ ਮੈਨੂੰ ਆਏ ਤੇ ਅਨਕ ਰੱਖ ਕੇ ਗਿਆ ਨੂੰ ਕਿਸ ਬੰਦੇ ਗੱਡੀ ਕੱਢ ਕੇ ਮਾਰ ਲੋੜ ਹੋਏਗਾ ਯਾਰ ਨੂੰ ਲੱਗ ਗਿਆ चला का सही नंबर के उधार मारा का सकता नाशी लग रही है माफी
ਬੋਲ ਦੇ